ਸ਼੍ਰੋਮਣੀ ਯੂਥ ਅਕਾਲੀ ਦਲ ਦੀ ਮੀਟਿੰਗ ਹਲਕਾ ਇੰਚਾਰਜ ਦਦਾਰ ਸਿੰਘ ਭੱਟੀ ਦੀ ਅਗਵਾਈ ਵਿੱਚ ਹੋਈ। ਇਸ ਮੌਕੇ ਤੇ ਇੰਦਰਦੀਪ ਸਿੰਘ ਸਾਨੀਪੁਰ ਨੂੰ ਸਰਹਿੰਦ ਸਰਕਲ ਪ੍ਰਧਾਨ, ਗਗਨਦੀਪ ਸਿੰਘ ਨਰੈਣਗੜ੍ਹ ਬਡਾਲੀ ਆਲਾ ਸਿੰਘ ਸਰਕਲ ਪ੍ਰਧਾਨ ਅਤੇ ਹਰਪ੍ਰੀਤ ਸਿੰਘ ਹੱਲੋਤਾਲੀ ਸਰਕਲ ਮੁੱਲੇਪੁਰ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਅੱਜ ਸਰਦਾਰ ਸ਼ਰਨਜੀਤ ਸਿੰਘ ਜੀ ਚਨਾਰਥਲ ਪ੍ਰਧਾਨ ਸਾਹਿਬ ਯੂਥ ਵਿੰਗ, ਉਹਨਾਂ ਦੀ ਅਗਵਾਈ ਦੇ ਵਿੱਚ ਹਲਕਾ ਫਤਿਹਗੜ੍ਹ ਸਾਹਿਬ ਦੀ ਯੂਥ ਵਿੰਗ ਦੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਬਹੁਤ ਹੀ ਆਉਣ ਵਾਲੀਆਂ ਇਲੈਕਸ਼ਨ ਨੂੰ ਲੈ ਕੇ ਗੰਭੀਰ ਵਿਚਾਰਾਂ ਹੋਈਆਂ ਔਰ ਸਾਰੇ ਬੁਲਾਰਿਆਂ ਨੇ ਯੂਥ ਵਿੰਗ ਦੇ ਸਾਰੇ ਆਗੂ ਸਾਂ ਇੱਕ ਜਵਾਨ ਇੱਕ ਹਮ ਆਵਾਜ਼ ਹੋ ਕੇ ਇਹ ਗੱਲ ਦਾ ਅਤੇ ਪਹਿਰਾ ਦੇਣ ਦਾ ਪਣ ਲਿਆ ਕਿ ਜਿਹੜੇ ਆਉਣ ਵਾਲੀਆਂ ਚੋਣਾਂ ਨੇ ਉਹਦੇ ਵਿੱਚ ਕਾਂਗਰਸ ਨੂੰ ਕਰਾਰੀ ਹਾਰ ਦਿੱਤੀ ਜਾਏਗੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਕਰਨ ਵਾਸਤੇ ਕੋਈ ਵੀ ਕਸਰ ਨਹੀਂ ਛੱਡੀ ਜਾਏਗੀ ਔਰ ਇਸੇ ਤਰੀਕੇ ਦੇ ਨਾਲ ਜਿਹੜੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਹਲਕਿਆਂ ਦੇ, ਜਿਵੇਂ ਕਿ ਸਰਦਾਰ ਇੰਦਰਦੀਪ ਸਿੰਘ ਜੀ ਸਾਨੀਪੁਰ ਯੂਥ ਆਗੂ, ਸਰਦਾਰ ਗਗਨਦੀਪ ਸਿੰਘ ਜੀ ਅਰਾਈ ਮਾਜਰਾ ਔਰ ਯੂਥ ਆਗੂ ਅਤੇ ਸਰਦਾਰ ਹਰਪ੍ਰੀਤ ਸਿੰਘ ਜੀ ਹੱਲੋਤਾਲੀ, ਉਹਨਾਂ ਨੂੰ ਕਰਮਵਾਰ ਸਰਹੰਦ ਬਡਾਲੀ ਆਲਾ ਸਿੰਘ ਅਤੇ ਮੂਲੇਪੁਰ ਦੇ ਜਿਹੜੇ ਇੰਚਾਰਜ ਆ ਉਹਨਾਂ ਨੂੰ ਉਹਨਾਂ ਦਾ ਕੰਮ ਸੰਭਾਲਿਆ ਗਿਆ ਔਰ ਉਹਨਾਂ ਦਾ ਮਾਣ ਸਤਿਕਾਰ ਕਰਕੇ ਜਿਹੜੀ ਹਲਕੇ ਦੇ ਵਿੱਚ ਲਾਮਬੰਦੀ ਕਰਨ ਵਾਸਤੇ ਨਵੇਂ ਸਿਰੇ ਤੋਂ ਜਿਹੜਾ ਕੰਮ ਆ ਉਹਨੂੰ ਗਤੀਸ਼ੀਲ ਬਣਾਉਣ ਵਾਸਤੇ ਔਰ ਹਿੰਮਤ ਨਾਲ ਜਿਹੜੀ ਗਰਾਸ ਰੂਟ ਲੈਵਲ 'ਤੇ ਕੰਮ ਕਰਨ ਵਾਸਤੇ ਵਿਚਾਰਾਂ ਹੋਣ ਉਪਰੰਤ ਉਹਨਾਂ ਨੂੰ ਮਾਣ ਅਤੇ ਸਤਿਕਾਰ ਦਿੱਤਾ ਗਿਆ।